ਹਾਂਜੀ ਗੁਰਬਖਸ਼ ਜੀ, ਇਹ ਦੱਸੋਗੇ ਤੁਸੀਂ ਵੀ ਕਿਵੇਂ ਰਿਹਾ ਤੁਹਾਡਾ ਤਜਰਬਾ? 12 ਸਾਲ ਹੋ ਗਏ ਤੁਹਾਡੀ ਸਰਜਰੀ ਨੂੰ, ਤੇ ਉਦੋਂ ਬਾਅਦ ਦੀ ਜਿਹੜੀ ਤੁਹਾਡੀ ਲਾਈਫ ਆ ਪਹਿਲਾਂ ਨਾਲੋਂ ਕਿਵੇਂ ਬੈਟਰ ਰਹੀ ਆ? ਭਾਰ ਘਟਣ ਦੇ ਨਾਲ ਕੀ ਫਰਕ ਪਿਆ? ਮੇਰੇ ਸਰੀਰ ਦੇ ਵਿੱਚ ਜੀ ਇੱਕ ਤਾਂ ਐਕਟੀਵਿਟੀ ਆਈ ਆ। ਅੱਛਾ। ਮਤਲਬ ਜਿੱਦਾਂ ਅੱਗੇ ਘੁਰਾੜੇ ਮਾਰਨੇ, ਹਾਂ। ਸੌਣਾ ਤੇ ਜ਼ਿਆਦਾ ਜਿੱਦਾਂ ਨਰਵਸ ਉਹ ਦੂਜਾ ਰਹਿਣਾ, ਥੱਕੇ ਜਿਹੇ, ਅੱਛਾ। ਮੱਚ ਬੈਟਰ ਕੇ ਨਾ ਹੁਣ એનર્ਜੈਟਿਕ ਐਕਟਿਵ ਰਹਿੰਦੇ ਹੋ ਆਲ ਦਾ ਟਾਈਮ? ਐਕਟਿਵ ਰਹਿੰਦੇ ਆ, ਰਾਈਟ। ਆਏ ਨਹੀਂ ਹੈਗਾ ਵੀ ਜਿਹੜੀ ਸੁਸਤੀ ਮਰ ਗਿਆ ਅੱਛਾ ਉਹ ਅੱਛਾ ਚੀਜ਼ ਅੱਛਾ ਅੱਛਾ। ਜਾਣੀ ਕਈਆਂ ਨੂੰ ਕਹੇ ਵੀ ਕਹੇ ਭੱਜਣਾ ਤਾਂ ਦੇਖ ਲਾ ਭੱਜ ਵੀ ਲੈਂਦੇ ਹੋ? ਭੱਜ ਲੈਣਾ। ਹਾਂਜੀ ਰਫਲੀ 30 ਕਿਲੋ ਹਜੇ weight ਤੁਹਾਡਾ ਡਾਊਨ ਚੱਲਦਾ ਹਨਾ? 73 ਆ ਨਾ ਹੁਣ? ਹਾਂਜੀ। ਬਾਕੀ ਵਿਟਾਮਿਨ ਵਗੈਰਾ ਆਪਣੇ ਰੈਗੂਲਰ ਲੈਂਦੇ ਰਹਿੰਦੇ ਹੋ? ਹਾਂ ਵਿਟਾਮਿਨ ਵਗੈਰਾ GNC ਦੇ ਬਾਹਰੋਂ ਅੱਛਾ ਅੱਛਾ। ਖਰੀਦ ਲਈਦੇ ਜਦੋਂ ਕੈਨੇਡੀਅਨ ਟੈਸਟ ਵੀ ਹੁੰਦੇ ਸਰਟੀਫਾਈਡ। ਰਹਿੰਦੇ? ਟੈਸਟ ਠੀਕ ਰਹਿੰਦੇ ਤੁਹਾਡੇ? ਹਾਂ ਅੱਜ ਵੀ ਆਪਾਂ ਚੈੱਕ ਕੀਤਾ ਹੈਗਾ, 13 ਗ੍ਰਾਮ ਤੁਹਾਡਾ ਖੂਨ ਹੈ, ਹਾਂਜੀ। ਤੇ ਬਾਕੀ ਲਿਵਰ ਦੇ ਵੀ ਪ੍ਰੋਟੀਨਸ ਵਗੈਰਾ, ਕਿਡਨੀ ਫੰਕਸ਼ਨ, ਐਵਰੀਥਿੰਗ ਇਜ਼ ਪਰਫੈਕਟਲੀ ਨਾਰਮਲ। ਤੇ ਡਰਿੰਕ ਬਾਰੇ ਆਪਾਂ ਗੱਲ ਕਰਨੀ ਸੀ। ਦਾਰੂ ਪਹਿਲਾਂ ਤਾਂ ਕਾਫੀ ਪੀਂਦੇ ਸੀ ਤੁਸੀਂ ਡਰਿੰਕ? ਦਾਰੂ ਦੇ ਦੇਖ ਲਓ ਜੀ, ਜਿਹੜਾ ਘੜਾ ਹੁੰਦਾ ਹਾਂ ਹਾਂ। ਘੜੇ ਦਾ ਪੂਰਾ ਜਾਣੀ ਕਿ ਬਾਏ ਇੱਕ ਘੜਾ ਅੱਛਾ, ਇੰਨਾ ਲੈ ਜਾਂਦੇ ਸੀ। ਹੁਣ ਕਿੰਨਾ ਪੀਂਦੇ ਹੋ? ਯਾਨੀ ਹੁਣ ਜਦੋਂ ਕਹਿ ਲਓ ਨਾਰਮਲ ਤੇ ਆ ਗਿਆ, ਕਿਤੇ ਸਮ ਟਾਈਮ ਮਤਲਬ ਕਿੰਨਾ, 2 ਪੈਗ ਜਾਂ 3 ਪੈਗ। 3 ਪੈਗ? ਪਰ ਤੁਸੀਂ ਕੋਈ ਇਹ ਨੋਟ ਕੀਤਾ ਵੀ ਆਪਰੇਸ਼ਨ ਤੋਂ ਪਹਿਲਾਂ ਤੇ ਆਪਰੇਸ਼ਨ ਤੋਂ ਬਾਅਦ ਇਹਦਾ ਸ਼ਰਾਬ ਦਾ ਕੋਈ ਫਰਕ ਹੈ? ਕੋਈ ਹਿੱਟ ਕਰਦੀ ਹੈ ਜ਼ਿਆਦਾ ਤੁਹਾਨੂੰ, ਜਾਂ ਸੇਮ ਹੈ, ਜਾਂ ਕਿਵੇਂ? ਨਹੀਂ, ਮੈਨੂੰ ਤਾਂ ਕੁਝ ਕੋਈ ਬਹੁਤਾ ਫਰਕ ਨਹੀਂ ਜੇ ਤੁਸੀਂ ਲਿਮਟ 'ਚ ਰਹਿੰਦੇ ਪਰ ਹੋ। ਫਿਰ ਲਿਮਿਟ ਇਹ ਤੁਸੀਂ ਘਟਾਈ ਕਿਵੇਂ? ਫਿਰ ਆਪਣੇ ਆਪ ਹੀ ਸੈੱਟ ਹੋ ਗਈ? ਮਨ ਹੀ ਇਦਾਂ ਹੋ ਗਿਆ? ਮਨ ਹੀ ਸਮਝਾ ਲਓ। ਕਿਉਂਕਿ ਬਹੁਤ ਸਾਰੇ ਪੇਸ਼ੈਂਟਸ ਮੈਂ ਦੇਖਿਆ ਵੀ ਉਹ ਉਵੇਂ ਹੀ ਪੀਂਦੇ ਰਹਿੰਦੇ ਆ, ਜਿਵੇਂ ਪਹਿਲਾਂ ਤੁਸੀਂ ਘੜਾ ਪੀਂਦੇ ਸੀ। ਹਾਂਜੀ। ਜੇ ਤੁਸੀਂ ਹੁਣ ਵੀ ਘੜਾ ਪੀਓਗੇ ਤਾਂ ਫਿਰ ਉਹ ਤੁਹਾਡੇ ਲਈ ਮਤਲਬ ਉਹਦੇ ਨਾਲ ਜ਼ਿਆਦਾ ਜੇ ਤਾਂ ਮੈਂ ਇਹ ਸਮਝਦਾ ਕਿ ਮੇਰੇ ਉਹ ਗੋਰੇ ਕੇ ਇੰਗਲਿਸ਼ ਦਾ ਕਹਾਵਤ ਆ। ਹਾਂ ਹਾਂ। ਇੰਗਲਿਸ਼ ਦੇ ਵਿੱਚ ਹਾਂ ਉਹ ਕਹਿੰਦੇ ਕਲੈਕਟਰ ਇਜ਼ ਲੋਸਟ, ਹਾਂ ਨਥਿੰਗ ਇਜ਼ ਲੋਸਟ, ਹਾਂ। ਮਨੀ ਇਜ਼ ਲੋਸਟ, ਸਮਥਿੰਗ ਲੋਸਟ, ਹੈਲਥ ਇਜ਼ ਲੋਸਟ, ਐਵਰੀਥਿੰਗ ਇਜ਼ ਲੋਸਟ। ਇਹਨੂੰ ਮੈਂ ਕਨਸੈਪਟ ਨੂੰ ਫਾਲੋ ਕੀਤਾ। ਇੱਥੇ ਹੁਣ ਤੁਸੀਂ ਦੇਖੋ, ਜਿਵੇਂ ਤੁਹਾਡੀ ਅਸੀਂ ਡਿਜ਼ਾਈਨਿੰਗ ਕੀਤੀ ਹੋਈ ਆ, ਤੁਸੀਂ ਇੱਕ ਟਾਈਮ ਤੇ ਰੋਟੀਆਂ ਕਿੰਨੀਆਂ ਖਾ ਲੈਂਦੇ ਹੋ ਹੁਣ? ਹਾਂ ਹਾਂ। 2 ਰੋਟੀਆਂ ਖਾ ਲੈਂਦੇ ਹੋ ਨਾ? ਹੁਣ ਇਹੀ ਜੇ ਪੁਰਾਣਾ ਕਨਸੈਪਟ ਜਿਹੜਾ ਹਜੇ ਵੀ ਤੁਸੀਂ ਹੈਰਾਨ ਹੋਵੋਗੇ, ਕੈਨੇਡਾ ਦੇ ਵਿੱਚ ਵੀ ਜੇ ਤੁਸੀਂ ਸਰਜਰੀ ਕਰਾਉਂਦੇ ਹੋ, ਤੁਸੀਂ ਹਜੇ ਵੀ ਡਾਕਟਰ ਨੂੰ ਪੁੱਛ ਸਕਦੇ ਹੋ ਵੀ ਮੇਰਾ ਜਿਹੜਾ ਕੈਪੈਸਿਟੀ ਕਿੰਨੀ ਰੱਖੋਗੇ। ਜਿਹੜਾ ਆਮ ਪੁਰਾਣਾ ਬਾਈਪਾਸ ਆ, 30 ml ਉਹਦੀ ਕੈਪੈਸਿਟੀ ਆ। ਇੰਟਰਨੈਟ ਤੇ ਵੀ ਚੈੱਕ ਕਰਕੇ ਜਿਨ੍ਹਾਂ ਨੇ ਦੇਖੋ। ਕਰਾਇਆ, ਜਿਹੜਾ ਮੇਰਾ ਐਕਸਪੀਰੀਅੰਸ ਹੋਇਆ, ਜਿਨ੍ਹਾਂ ਨੇ ਬਾਹਰੋਂ ਕਰਾਇਆ ਉਹ ਬੈਡ ਹੀ ਹੋਇਆ। ਉਹੀ ਮੈਂ ਦੱਸਦਾ ਨਾ, ਆਪਣੇ ਜਿਹੜਾ ਪੰਜਾਬੀ ਆ, ਜਦ ਤੱਕ 1.5-2 ਰੋਟੀਆਂ ਨਾਲ ਅੰਦਰ ਜਾਣ ਉਹ ਤਸੱਲੀ ਨਹੀਂ ਹੁੰਦੀ। ਹਾਂ, ਤਾਂ ਇਹਨੂੰ ਕਸਟਮਾਈਜ਼ ਕਰਨਾ ਪੈਂਦਾ ਸਰਜਰੀ ਨੂੰ। ਇਹ ਤੁਹਾਡੀ ਅਸੀਂ ਕਸਟਮਾਈਜ਼ ਕੀਤੀ ਹੋਈ ਆ। ਕੈਨੇਡਾ ਦੇ ਵਿੱਚ ਕਸਟਮਾਈਜ਼ੇਸ਼ਨ ਨਹੀਂ ਹੁੰਦੀ ਹੈਗੀ। ਇੱਥੇ ਹੁਣ ਸਾਨੂੰ ਇਹ ਹੁੰਦਾ ਨਾ ਵੀ ਜਿਵੇਂ ਤੁਸੀਂ 12 ਸਾਲ ਹੋ ਗਏ, ਆਪਾਂ ਮੇਰੇ ਖਿਆਲ ਵਿੱਚ ਕਦੋਂ ਲਾਸਟ ਮਿਲੇ ਹੋਵਾਂਗੇ? ਲਾਸਟ ਵਿਜ਼ਿਟ ਹੀ 2012 ਦੀ ਆ ਤੁਹਾਡੀ? ਹਾਂਜੀ ਹਾਂਜੀ ਵਿਜ਼ਿਟ। ਤੁਸੀਂ 10 ਸਾਲ ਬਾਅਦ ਮੇਰੇ ਕੋਲ ਆ ਰਹੇ ਹੋ। ਹੁਣ ਜੇ ਆਪਾਂ ਕੋਈ ਬਲੂਨ ਪਾਇਆ ਹੋਵੇ ਜਾਂ ਕੋਈ ਬੈਂਡ ਪਾਇਆ ਹੋਵੇ ਤੇ 2-3 ਮਹੀਨੇ ਬਾਅਦ ਤੁਹਾਨੂੰ ਬੁਲਾਉਣਾ ਹੋਵੇ, ਪੋਸੀਬਲ ਨਹੀਂ ਹੈਗਾ। ਇਹ ਤਾਂ ਉਹ ਇੰਜਨ ਬਣਨ ਵਾਲਾ ਕੰਮ ਆ ਵੀ ਇੱਕ ਵਾਰ ਕਰਕੇ ਫਿਰ ਠੀਕ ਹੀ ਰਵੇ। ਟੈਸਟ ਕਰਾਈ ਜਾਓ ਆਪਣਾ, ਤੇ ਬਾਕੀ ਵਿਟਾਮਿਨ ਖਾਈ ਜਾਓ। ਦੈਟਸ ਇਟ। ਥੈਂਕ ਯੂ ਜੀ।